ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੋੜੇ ਦਿਨ ਪਹਿਲਾਂ ਅਸੀਂ ਤੁਹਾਡੇ ਨਾਲ ਬ੍ਰੈਡ ਦੀ ਰੈਸਪੀ ਸ਼ੇਅਰ ਕੀਤੀ ਸੀ, ਜਿਹੜੀ ਕਿ ਤੁਹਾਡੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੀ ਗਈ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ। ਤੁਹਾਡੀ ਮੰਗ ਤੇ ਅੱਜ ਅਸੀਂ ਕੇਕ ਦੀ ਰੈਸਪੀ ਲੈ ਕੇ ਆਏ ਹਾਂ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਅਸੀਂ ਹੋਰ ਵੀ ਬਹੁਤ ਸਾਰੀਆਂ ਰੈਸਪੀਆਂ ਸ਼ੇਅਰ ਕਰਾਂਗੇ ਜਿਹੜੇ ਕਿ ਸੌਖੇ ਤਰੀਕੇ ਨਾਲ ਬਣਾਈਆਂ ਜਾਣਗੀਆਂ। ਅੱਜ ਲੈਮਨ ਕੇਕ ਦੀ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਕੇਕ ਬਣਾਉਣ ਤੋਂ ਪਹਿਲਾਂ ਆਪਣੇ ਹੱਥ ਸੁੱਚੇ ਕਰ ਲਈਏ। ਪਹਿਲਾਂ ਆਪਾਂ ਟੁੱਟੀ ਸੁੱਚੀ ਕਰ ਲੈਂਦੇ ਹਾਂ। ਹੁਣ ਆਪਣੇ ਹੱਥ ਵੀ ਸੁੱਚੇ ਕਰ ਲਈਏ। ਹੱਥ ਆਪਾਂ ਚੰਗੀ ਤਰ੍ਹਾਂ ਉੱਪਰ ਤਾਈਂ ਸੁੱਚੇ ਕਰਨੇ ਆ, ਗੁੱਟਾਂ ਤੋਂ ਉੱਤੇ ਤਾਈਂ, ਤੇ ਕੜੇ ਵੀ ਆਪਣੇ ਸਾਫ਼ ਕਰਨੇ ਆ। ਹੁਣ ਕਾਊਂਟਰ ਸੁੱਚਾ ਕਰ ਲਈਏ। ਹੁਣ ਦੇਖਦੇ ਹਾਂ ਕੇਕ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਕੀ ਸਮਾਨ ਚਾਹੀਦਾ ਕੇਕ ਬਣਾਉਣ ਲਈ। 4 ਕੱਪ ਮੈਦਾ ਲਿਆ, 2 ਕੱਪ ਖੰਡ ਦੇ ਲਏ ਆ, 2 ਟੇਬਲ ਸਪੂਨ ਬੇਕਿੰਗ ਪਾਊਡਰ, 1 ਟੀਸਪੂਨ ਬੇਕਿੰਗ ਸੋਡਾ, 1 ਟੀਸਪੂਨ ਲੂਣ ਦਾ ਲਿਆ ਆ, ਤੇ 3.5 ਕੱਪ ਦੁੱਧ ਦੇ ਲਏ ਆ, ਇਹ ਰੂਮ ਟੈਂਪਰੇਚਰ ਤੇ ਆ। 1 ਕੱਪ ਤੇਲ ਲਿਆ ਤੇ 1 ਨਿੰਬੂ ਚਾਹੀਦਾ ਆਪਾਂ ਨੂੰ। ਇਹ ਲੈਮਨ ਕੇਕ ਬਣਾ ਰਹੇ ਆ ਫਲੇਵਰ ਕਰਨ ਲਈ ਉਹਨੂੰ, ਤੇ ਥੋੜਾ ਜਿਹਾ ਜੂਸ ਆਪਾਂ ਨੂੰ ਚਾਹੀਦਾ ਵਿੱਚ ਪਾਉਣ ਲਈ। ਹੁਣ ਕੇਕ ਮਿਕਸ ਕਰਨ ਤੋਂ ਪਹਿਲਾਂ ਆਪਾਂ ਓਵਨ ਔਨ ਕਰ ਲਈਏ। ਆਪਾਂ ਨੂੰ ਓਵਨ ਪ੍ਰੀ ਹੀਟ ਚਾਹੀਦਾ ਆ। ਓਵਨ ਆਪਾਂ ਬੇਕ ਤੇ ਲਾਉਣਾ ਆ ਤੇ 350 ਤੇ ਲਾਉਣਾ। ਇਹਨੂੰ ਹੁਣ ਪ੍ਰੀ ਹੀਟ ਹੋਣ ਦਿੰਨੇ ਆ ਤੇ ਜਦ ਤਾਈਂ ਆਪਾਂ ਕੇਕ ਘੋਲ ਲੈਂਦੇ ਆ। ਹੁਣ ਆਪਾਂ ਸੁੱਕਾ ਸਮਾਨ ਰਲਾ ਲੈਂਦੇ ਸਾਰਾ। ਆ ਖੰਡ ਪਾ ਦਿੱਤੀ 2 ਕੱਪ, 2 ਟੇਬਲ ਸਪੂਨ ਬੇਕਿੰਗ ਪਾਊਡਰ ਦੇ ਪਾ ਦੇਣੇ ਆ, 1 ਟੀਸਪੂਨ ਬੇਕਿੰਗ ਸੋਡਾ, 1 ਟੀਸਪੂਨ ਲੂਣ ਦਾ। ਇਹ ਆਪਣਾ ਸੁੱਕਾ ਸਮਾਨ ਸਾਰਾ ਪੈ ਗਿਆ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਹੁਣ ਸੁੱਕਾ ਸਮਾਨ ਆਪਣਾ ਸਾਰਾ ਰਲ ਗਿਆ। ਹੁਣ ਤੇ ਆਪਾਂ ਇਹਦੇ ਵਿੱਚ ਹੁਣ ਨਿੰਬੂ ਪਾਉਣਾ ਆ ਤੇ ਉਹ ਆਪਾਂ ਤਿਆਰੀ ਕਰ ਲੈਣੇ ਨਿੰਬੂ ਦੀ। ਕੇਕ ਨੂੰ ਲੈਮਨ ਫਲੇਵਰ ਦੇਣ ਲਈ ਆਪਾਂ ਨੂੰ ਲੈਮਨ ਦੀ ਜ਼ੈਸਟ ਚਾਹੀਦੀ ਆ। ਇਹਨੂੰ ਆਪਾਂ ਜਿਹੜਾ ਕੱਦੂਕਸ ਕਰ ਲੈਣਾ ਆ, ਜਿਹੜਾ ਸਭ ਤੋਂ ਛੋਟਾ ਪਾਸਾ ਆ ਉਹਦੇ ਤੇ ਕਰਨਾ, ਤੇ ਸਿਰਫ ਉੱਪਰ ਵਾਲੀ ਛਿੱਲ ਆਪਾਂ ਨੇ ਕਰਨੀ ਆ। ਇਹਦੇ ਵਿੱਚ ਚਿੱਟਾ ਹਿੱਸਾ ਨਹੀਂ ਹੋਣਾ ਚਾਹੀਦਾ ਜਿਹੜਾ ਨਿੰਬੂ ਦਾ ਹੁੰਦਾ, ਨਹੀਂ ਤਾਂ ਉਹ ਕੌੜਾ ਹੋ ਜਾਂਦਾ। ਸਿਰਫ ਉੱਪਰ ਵਾਲੇ ਹਿੱਸੇ ਵਿੱਚ ਹੀ ਹੁੰਦਾ ਹੈ ਇਹਦਾ ਫਲੇਵਰ ਸਾਰਾ। ਹੁਣ ਨਿੰਬੂ ਆਪਾਂ ਛਿੱਲ ਲਿਆ ਆ, ਸਾਰੀ ਇਹਦੀ ਛਿੱਲ ਲੈ ਗਈ ਆ ਤੇ ਆ ਛਿੱਲ ਆ। ਇਹ ਤਕਰੀਬਨ 1 ਟੀਸਪੂਨ ਆ ਤੇ ਇਹਦੇ ਵਿੱਚੋਂ ਵੀ ਆਪਾਂ 1 ਟੇਬਲ ਸਪੂਨ ਇਹਦਾ ਨਿੰਬੂ ਦਾ ਜੂਸ ਕੇਕ ਲਈ ਵਰਤਣਾ ਆ। ਹੁਣ ਸਾਰਾ ਕੁਝ ਆਪਾਂ ਮਿਕਸ ਕਰ ਲੈਂਦੇ ਹਾਂ। ਆ ਨਿੰਬੂ ਦਾ ਜੂਸ ਆਪਾਂ ਹੁਣ ਕੱਢ ਲਿਆ ਹੈ, ਇਹ ਵੀ ਆਪਾਂ ਵਿੱਚ ਵਰਤਾਂਗੇ ਪਰ ਇਹਨੂੰ ਅਖੀਰ ਵਿੱਚ ਵਰਤਣਾ। ਹੁਣ ਸਾਰਾ ਕੁਝ ਆਪਾਂ ਜਿਹੜੀ ਲੈਮਨ ਦੀ ਪਾਈ ਸੀ ਛਿੱਲ ਇਹ ਵੀ ਮਿਕਸ ਕਰ ਲਈਏ। ਤੇਲ ਪਾ ਲਈਏ, ਦੁੱਧ ਪਾ ਲਈਏ। ਦੁੱਧ ਆਪਾਂ ਥੋੜਾ ਥੋੜਾ ਪਾਉਣਾ, ਜੇ ਇਕੱਠਾ ਪਾਵਾਂਗੇ ਤੇ ਇਹਦੇ ਵਿੱਚ ਗਲਟੀਆਂ ਬਣ ਜਾਂਦੀਆਂ। ਜਦੋਂ ਆਪਾਂ ਕੇਕ ਦਾ ਮਿਕਸ ਬਣਾਈਦਾ ਹਮੇਸ਼ਾ ਇੱਕ ਪਾਸੇ ਨੂੰ ਇਹਨੂੰ ਘੁਮਾਈਦਾ, ਤੇ ਬਹੁਤ ਜ਼ੋਰ ਦੀ ਵੀ ਘੁਮਾਉਣ ਦੀ ਲੋੜ ਨਹੀਂ ਤੇ ਜ਼ਿਆਦਾ ਮਿਕਸ ਵੀ ਨਹੀਂ ਕਰੀਦਾ। ਜਿੰਨਾ ਘੱਟ ਮਿਕਸ ਕਰੂੰਗੇ ਉਨਾ ਕੇਕ ਜ਼ਿਆਦਾ ਸਪੰਜੀ ਬਣਦਾ ਹੈ, ਇਹਦੀ ਸਪੰਜ ਵਧੀਆ ਬਣਦੀ। ਕੇਕ ਦੇ ਵਿੱਚ ਆਪਾਂ ਤੇਲ ਵਰਤਿਆ ਪਰ ਤੁਸੀਂ ਇਹਦੇ ਵਿੱਚ ਘਿਓ ਵੀ ਵਰਤ ਸਕਦੇ ਆ। ਮਿਕਸ ਆਪਣਾ ਤਕਰੀਬਨ ਹੁਣ ਤਿਆਰ ਆ।
ਤੇ ਟਰੇਆਂ ਆਪਾਂ ਇਹਦੇ ਲਈ ਹੁਣ ਗਰੀਸ ਕਰ ਲਈਏ। ਆਪਣਾ ਕੇਕ ਦਾ ਘੋਲ ਹੁਣ ਤਿਆਰ ਆ ਤੇ ਇਹਦੇ 8 ਇੰਚ ਦੇ 2 ਕੇਕ ਬਣ ਜਾਣੇ ਆ। ਆਪਾਂ ਟਰੇਆਂ ਨੂੰ ਗਰੀਸ ਕਰ ਲੈਂਦੇ ਆ। ਆਹ ਘੋਲ ਤੁਸੀਂ ਦੇਖ ਲਓ, ਇਦਾਂ ਦਾ ਹੋਣਾ ਚਾਹੀਦਾ ਇਹ ਜਿੰਨਾ ਤੁਹਾਨੂੰ ਦੱਸਿਆ ਸੀ ਨਾਪ, ਉਹਦੇ ਨਾਲ ਵਧੀਆ ਇੰਨਾ ਬਣ ਗਿਆ। ਜੇ ਪਰ ਤੁਹਾਨੂੰ ਲੱਗਦਾ ਵੀ ਤੁਹਾਡਾ ਥੋੜਾ ਸੁੱਕਾ ਆ, ਡਰਾਈ ਆ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਹੋਰ ਦੁੱਧ ਪਾ ਸਕਦੇ ਆ। ਤੇ ਦੁੱਧ ਨੂੰ ਜਦੋਂ ਪਾਉਣਾ ਉਦੋਂ ਥੋੜਾ ਥੋੜਾ ਪਾਉਣਾ, ਇੱਕਦਮ ਇਕੱਠਾ ਨਹੀਂ ਪਾ ਦੇਣਾ। ਆਹ ਨਿੰਬੂ ਦਾ ਜੂਸ ਆ, ਇਹ ਜਦੋਂ ਆਪਾਂ ਟਰੇਆਂ 'ਚ ਪਾਉਣਾ ਉਸ ਤੋਂ ਪਹਿਲਾਂ ਪਾਵਾਂਗੇ। ਆਹ ਸਰਵਲੋ ਦੀਆਂ ਟਰੇਆਂ ਆਪਾਂ ਹੁਣ ਗਰੀਸ ਕਰ ਲਈਆਂ। ਇਹਨਾਂ ਦੇ ਵਿੱਚ ਅੰਦਰਲੇ ਪਾਸੇ ਚੰਗੀ ਤਰ੍ਹਾਂ ਤੇਲ ਜਾਂ ਘਿਓ ਲਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਘੋਲ ਪਾਉਣ ਤੋਂ ਪਹਿਲਾਂ ਨਿੰਬੂ ਦਾ ਜੂਸ ਮਿਕਸ ਕਰ ਲਈਏ। ਆ ਦੇਖੋ ਨਿੰਬੂ ਦਾ ਜੂਸ ਪਾਇਆ ਤੇ ਹੁਣ ਝੱਗ ਵੀ ਥੋੜੀ ਜਿਹੀ ਹੋ ਗਈ ਆ ਤੇ ਇਹਦਾ ਜਿਹੜਾ ਬੇਕਿੰਗ ਸੋਡਾ ਪਾਇਆ ਸੀ ਨਾ ਉਹ ਰਿਐਕਟ ਕਰ ਰਿਹਾ ਹੁਣ। ਅੱਧਾ ਅੱਧਾ ਘੋਲ ਆਪਾਂ ਦੋਹਾਂ ਟਰੇਆਂ 'ਚ ਪਾ ਦੇਣਾ। ਇਹ ਟਰੇ ਨੂੰ ਹੁਣ ਚੰਗੀ ਤਰ੍ਹਾਂ ਟੈਪ ਕਰ ਲੈਣਾ। ਜਿਹੜੇ ਇਹਦੇ ਵਿੱਚ ਬਬਲਸ ਬਣੇ ਆ, ਕੋਈ ਹਵਾ ਹੋਊਗੀ ਉਹ ਨਿਕਲ ਜਾਊਗੀ। ਓਵਨ ਆਪਣਾ ਪ੍ਰੀ ਹੀਟ ਹੋ ਚੁੱਕਾ ਆ ਤੇ ਆਪ ਦੇਖੀਏ ਆਪਾਂ ਉਹਦੇ ਵਿੱਚ ਰੱਖਦੇ ਹਾਂ। ਹੁਣ ਕੇਕ ਓਵਨ 'ਚ ਰੱਖਣ ਤੋਂ ਬਾਅਦ ਪਹਿਲੇ 15 ਕੁ ਮਿੰਟ ਓਵਨ ਦਾ ਡੋਰ ਬਾਰ-ਬਾਰ ਨਹੀਂ ਖੋਲ੍ਹਣਾ। ਜੇ ਇਦਾਂ ਕਰਦੇ ਆ ਤਾਂ ਆਪਣਾ ਕੇਕ ਪੂਰਾ ਫੁੱਲਦਾ ਨਹੀਂ। ਇਹ ਸਾਡਾ ਓਵਨ ਵੱਡਾ ਆ ਤੇ ਇਸ ਕਰਕੇ ਹੁਣ ਮਿਡਲ ਵਾਲੇ ਰੈਕ ਤੇ ਰੱਖੀਆਂ ਇਹ ਟਰੇਆਂ। ਹੁਣ ਟਰੇਆਂ ਆਪਾਂ ਰੱਖ ਦਿੱਤੀਆਂ ਬੇਕ ਹੋਣ ਲਈ ਤੇ ਓਵਨ ਦਾ ਡੋਰ ਬਾਰ-ਬਾਰ ਨਹੀਂ ਖੋਲ੍ਹਣਾ ਜਿੰਨਾ ਚਿਰ ਬੇਕ ਹੋ ਰਿਹਾ। ਤੇ 15 ਮਿੰਟ ਬਾਅਦ ਆਪਾਂ ਇਹਦਾ ਟੈਂਪਰੇਚਰ ਘਟਾ ਦੇਣਾ, 325 ਤੇ ਕਰ ਦੇਣਾ। ਕਿਉਂਕਿ ਇੰਡੀਆ ਵਿੱਚ ਵੱਡੇ ਓਵਨ ਨਹੀਂ ਮਿਲਦੇ, ਆਮ ਇਹ ਕਾਮਨ ਨਹੀਂ ਹੈਗੇ ਬਹੁਤੇ। ਪਰ ਆਹ ਸਾਈਜ਼ ਜਿਹੜਾ ਆ ਇਹ ਉੱਥੇ ਆਮ ਮਿਲ ਜਾਂਦਾ, ਹਰੇਕ ਜਗ੍ਹਾ ਤੇ ਮਿਲ ਜਾਂਦਾ ਆ। ਇਹ ਛੋਟਾ ਓਵਨ ਆ ਤੇ ਇਹਦੇ ਵਿੱਚ ਤੁਸੀਂ ਬ੍ਰੈਡ, ਪੀਜ਼ਾ, ਕੇਕ ਕੁਛ ਵੀ ਬੇਕ, ਜੋ ਵੀ ਆਪਾਂ ਬੇਕਿੰਗ ਕਰਨੀ ਆ ਇਹਦੇ ਵਿੱਚ ਸੌਖੀ ਹੋ ਜਾਂਦੀ ਆ। ਹੁਣ ਕੇਕ ਬੇਕ ਹੁੰਦੇ ਨੂੰ 15 ਮਿੰਟ ਹੋ ਗਏ ਤੇ ਇਹਦਾ ਟੈਂਪਰੇਚਰ ਘਟਾ ਦਿੰਦੇ ਆ। ਇਹਨੂੰ 325 ਤੇ ਕਰ ਦੇਣਾ। ਕੇਕ ਆਪਣੇ ਤਿਆਰ ਆ। ਹੁਣ ਆਪਾਂ ਬਾਹਰ ਕੱਢ ਲਈਏ ਤੇ ਦੇਖਦੇ ਕਿੱਦਾਂ ਦੇ ਬਣੇ ਆ। ਕੇਕ ਦੇਖੋ ਆਪਣਾ ਕਿੰਨਾ ਸੋਹਣਾ ਬਣ ਗਿਆ, ਬਹੁਤ ਫੁੱਲਿਆ ਆ। ਤੇ ਇਹਨੂੰ ਆਪਾਂ 15 ਮਿੰਟ ਲਈ ਬੇਕ ਕੀਤਾ ਸੀ 350 ਤੇ ਉਸ ਤੋਂ ਬਾਅਦ ਚ ਟੈਂਪਰੇਚਰ ਘਟਾ ਕੇ 325 ਤੇ ਕਰ ਦਿੱਤਾ। ਤੇ ਫਿਰ ਇਹਨੂੰ ਲੱਗਾ ਤਕਰੀਬਨ ਟਾਈਮ 35 ਮਿੰਟ ਲੱਗੇ ਆ। ਕੇਕ ਆਪਣਾ ਉੱਚਾ ਸੀ ਤਾਂ ਆਪਾਂ ਨੂੰ ਸਾਰਾ ਰਲਾ ਕੇ 50 ਮਿੰਟ ਲੱਗ ਗਏ। ਜੇ ਥੋੜਾ ਪਤਲਾ ਹੁੰਦਾ ਤੇ ਤਕਰੀਬਨ 35 ਮਿੰਟ ਚ ਕੇਕ ਤਿਆਰ ਹੋ ਜਾਂਦਾ। ਸਾਡੀ ਟਰੇ ਦੀ ਹਾਈਟ 2.25 ਇੰਚ ਹੈ ਤੇ ਇਸ ਨੂੰ 1.5 ਇੰਚ ਤੱਕ ਭਰਿਆ ਸੀ ਤੇ ਕੇਕ ਬੇਕ ਹੋਣ ਲਈ 50 ਮਿੰਟ ਲੱਗੇ। ਜੇ ਤੁਹਾਡੀ ਟਰੇ ਦੀ ਹਾਈਟ ਸਾਡੀ ਟਰੇ ਨਾਲੋਂ ਘੱਟ ਆ ਤਾਂ ਉਸ ਵਿੱਚ ਕੇਕ ਦਾ ਘੋਲ ਵੀ ਘੱਟ ਪਊਗਾ ਤੇ ਘੋਲ ਦੀ ਉਚਾਈ ਵੀ 1 ਇੰਚ ਦੇ ਕਰੀਬ ਹੋਊਗੀ। ਤਾਂ ਉਸ ਕੇਕ ਨੂੰ ਬੇਕ ਹੋਣ ਲਈ 50 ਮਿੰਟ ਨਹੀਂ ਲੱਗਣਗੇ, 35 ਕੋ ਲੱਗਣਗੇ। ਇਸ ਲਈ ਜਦੋਂ ਤੁਹਾਡੇ ਕੇਕ ਨੂੰ ਓਵਨ ਵਿੱਚ ਰੱਖੇ ਨੂੰ ਟੋਟਲ 30 ਮਿੰਟ ਹੋ ਗਏ, ਉਦੋਂ ਤੁਸੀਂ ਇੱਕ ਤਿੱਖੇ ਨਾਈਫ ਨੂੰ ਕੇਕ 'ਚ ਖੋਭ ਕੇ ਚੈੱਕ ਕਰ ਲਿਓ। ਜੇ ਤੁਹਾਡਾ ਨਾਈਫ ਪੂਰਾ ਸਾਫ਼ ਨਹੀਂ ਨਿਕਲਿਆ ਤਾਂ ਕੇਕ ਅਜੇ ਬੇਕ ਨਹੀਂ ਹੋਇਆ। 5 ਕੁ ਮਿੰਟ ਹੋਰ ਬੇਕ ਕਰਕੇ ਫੇਰ ਚੈੱਕ ਕਰ ਲਿਓ। ਕੇਕ ਆਪਾਂ ਹੁਣ ਚੈੱਕ ਕਰ ਲੈਂਦੇ ਆ। ਆਪਣਾ ਸਰਵਲੋ ਦਾ ਨਾਈਫ ਆ, ਇਹਦੇ ਨਾਲ ਦੇਖਦੇ ਆ। ਆ ਦੇਖੋ ਸਾਰਾ ਪੂਰਾ ਐਨ ਸਾਫ਼ ਆਇਆ, ਕੁਛ ਵੀ ਨਹੀਂ ਲੱਗਾ। ਇਹਦਾ ਮਤਲਬ ਕੇਕ ਆਪਣਾ ਤਿਆਰ ਆ। ਇਹਨੂੰ ਹੁਣ ਆਪਾਂ ਤਕਰੀਬਨ ਅੱਧਾ ਕੁ ਘੰਟਾ ਇੱਦਾਂ ਹੀ ਰੱਖ ਦੇਣਾ ਆ। ਉਸ ਤੋਂ ਬਾਅਦ 'ਚ ਇਸ ਟਰੇ ਦੇ ਵਿੱਚੋਂ ਕੱਢਾਂਗੇ। ਜੇ ਅਜੇ ਗਰਮ ਕੱਢ ਲਿਆ ਤੇ ਸਾਰਾ ਫਿਸ ਜਾਣਾ ਆ ਤੇ ਆਪਣਾ ਕੇਕ ਖਰਾਬ ਹੋ ਸਕਦਾ। ਕੇਕ ਬੇਕ ਹੋਏ ਨੂੰ ਅੱਧਾ ਘੰਟਾ ਹੋ ਗਿਆ। ਇਹ ਇੰਨਾ ਕੁ ਠੰਡਾ ਹੋ ਗਿਆ ਵੀ ਆਪਾਂ ਹੁਣ ਇਹਨੂੰ ਪਲੇਟ ਤੇ ਕੱਢ ਸਕਦੇ ਆ। ਆਹ ਸਰਵਲੋ ਦੀਆਂ ਪਲੇਟਾਂ ਆ ਤੇ ਆਪਾਂ ਇਹਦੇ ਉੱਤੇ ਕੱਢ ਲੈਣਾ। ਇਹਨੂੰ ਬਹੁਤ ਧਿਆਨ ਦੇ ਨਾਲ ਕੱਢਣਾ ਹੈ, ਨਹੀਂ ਤਾਂ ਛੇਤੀ ਟੁੱਟ ਜਾਂਦਾ। ਜੇ ਗਰਮ ਆ, ਬਹੁਤਾ ਠੰਡਾ ਨਹੀਂ ਹੋਇਆ।
केक अपना हुण तैयार आ। ਇਹਨੂੰ इदां भी खा सकते हैं, पर थोड़ा जिहा होर ठंडा हो जाए फिर कट्टना सौखा हुंदा ते पीस भी सफाई आउंदी है जदों आपां कट्टी दे आ। ते जे ਇਹਨੂੰ आइसिंग लाउणी आ ते फिर पूरा ठंडा होना चाहिदा आ। 3-4 घंटे तकरीबन लग जाते आ। इत्ते अज आपां आइसिंग लावांगे ते जिन्ना चिर केक ठंडा हुंदा है उन्ना चिर आपां देख लैंदे आइसिंग किद्दां तैयार करनी आ। हुण आइसिंग तैयार कर लैंदे आ ते आइसिंग लई आपां नूं अद्धा कप चाहीदा आ घिओ दा। ਜਿਹੜੀ ਅੱਜ ਆਈਸਿੰਗ ਤੁਹਾਨੂੰ ਦੱਸਣ ਲੱਗੇ ਆ ਬਹੁਤ ਜ਼ਿਆਦਾ ਸੌਖੀ ਆ। ਆਪਣੇ ਕੋਲੇ ਸਮਾਨ ਤਾਂ ਸਾਰਾ ਹੁੰਦਾ ਹੀ ਆ ਤਕਰੀਬਨ। ਅੱਧਾ ਕੱਪ ਆਪਾਂ ਲੈ ਲਿਆ ਘਿਓ ਦਾ ਤੇ ਇਹਨੂੰ ਥੋੜਾ ਜਿਹਾ ਇਦਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹ ਰੂਮ ਟੈਂਪਰੇਚਰ ਤੇ ਆਪਾਂ ਘਿਓ ਲਿਆ ਆ। 2 ਕੱਪ ਆਈਸਿੰਗ ਸ਼ੂਗਰ ਲਈ ਆ ਤੇ ਇਹਨੂੰ ਪਾਊਡਰ ਸ਼ੂਗਰ ਵੀ ਕਹਿ ਦਿੰਦੇ ਆ। ਇਹ ਆਮ ਹੀ ਮਿਲ ਜਾਂਦੀ ਹੁਣ ਤੇ ਅੱਜ ਕੱਲ੍ਹ ਸਾਰੇ ਥਾਂ ਹੀ ਮਿਲਦੀ ਆ। ਇਹ ਹੌਲੀ ਹੌਲੀ ਥੋੜੀ ਥੋੜੀ ਪਾਉਣੀ ਸ਼ੁਰੂ ਕਰਦੇ ਤਾਂ ਨਾਲੋਂ ਨਾਲ ਹਿਲਾਈ ਜਾਣਾ ਆ। ਜਦੋਂ ਆਪਾਂ ਵਿਵੇਕੀ ਭੋਜਨ ਤਿਆਰ ਕਰਦੇ ਆ ਉਦੋਂ ਆਪਾਂ ਨੂੰ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਜਾਂ ਨਾਮ ਜਪਣਾ ਚਾਹੀਦਾ। ਇਸ ਤਰੀਕੇ ਨਾਲ ਤਿਆਰ ਕੀਤਾ ਭੋਜਨ ਛਕਣ ਵਾਲੇ ਤੇ ਬਹੁਤ ਅਸਰ ਪਾਉਂਦਾ। ਤੇ ਆਪਾਂ ਨੂੰ ਪਤਾ ਆਪਾਂ ਕੀ ਕੁਝ ਪਾਇਆ ਤੇ ਬੱਚਿਆਂ ਨੂੰ ਸਾਰੇ ਪਰਿਵਾਰ ਨੂੰ ਘਰੇ ਬਣਾ ਕੇ ਛਕਾਉਣਾ ਚਾਹੀਦਾ। ਜਦੋਂ ਆਪਾਂ ਮਿਕਸ ਕਰਨਾ ਸ਼ੁਰੂ ਕਰਦੇ ਪਹਿਲਾਂ ਇਦਾਂ ਲੱਗਦਾ ਵੀ ਸੁੱਕਾ ਸੁੱਕਾ ਜਿਹਾ ਹੀ ਆ, ਇਹ ਰਲਣਾ ਨਹੀਂ ਗਾ। ਹੌਲੀ ਹੌਲੀ ਆਪਾਂ ਰਲਾਈ ਜਾਣਾ ਤੇ ਪਰ ਆਪਾਂ ਥੋੜਾ ਜਿਹਾ ਦੁੱਧ ਵੀ ਲਿਆਇਆ, ਜੇ ਆਪਾਂ ਲੋੜ ਪਈ ਤਾਂ ਦੁੱਧ ਵਰਤ ਸਕਦੇ ਹਾਂ ਇਹਨੂੰ ਥੋੜਾ ਪਤਲਾ ਕਰਨ ਲਈ। ਹੁਣ ਘਿਓ ਥੋੜਾ ਜਿਹਾ ਮਿਕਸ ਹੋ ਚੱਲਾ ਆਪਣਾ, ਪਰ ਅਜੇ ਸੁੱਕਾ ਸੁੱਕਾ ਹੀ ਆ। ਜ਼ਿਆਦਾ ਡਰਾਈ ਜਿਹਾ ਲੱਗਦਾ ਤੇ ਥੋੜਾ ਥੋੜਾ ਆਪਾਂ ਦੁੱਧ ਪਾਉਣਾ ਸ਼ੁਰੂ ਕਰਾਂਗੇ। ਬਹੁਤ ਥੋੜੇ ਤੋਂ ਸ਼ੁਰੂ ਕਰਨਾ ਕਿਉਂਕਿ ਇਹਦਾ ਪਤਾ ਨਹੀਂ ਲੱਗਦਾ ਇੱਕਦਮ ਬਹੁਤ ਪਤਲੀ ਹੋ ਜਾਂਦੀ ਆ। ਪਹਿਲਾਂ 1 ਚਮਚਾ ਪਾਵਾਂਗੇ। ਇਹ ਆਈਸਿੰਗ ਜਿਹੜੀ ਤਿਆਰ ਹੋਣੀ ਆਪਣੇ ਦੋਹਾਂ ਕੇਕਾਂ ਤੇ ਲੱਗਣ ਜੋਗੀ ਹੋ ਜਾਣੀ ਹੈ ਜੇ ਉੱਪਰ ਉੱਪਰ ਆਪਾਂ ਲਾਉਣੀ ਹੈ। ਇਹੋ 1 ਚਮਚਾ ਹੋਰ ਪਾ ਲੈਂਦੇ ਆ। ਜਿਹੜਾ ਦੁੱਧ ਲਿਆ ਆਪਾਂ ਪਾਉਣ ਲਈ ਇਹ ਵੀ ਫਰਿੱਜ ਚੋਂ ਠੰਡਾ ਲਿਆ ਆ। ਜੇ ਆਪਾਂ ਗਰਮ ਲੈ ਲਵਾਂਗੇ ਦੁੱਧ ਤਾਂ ਇਹ ਘਿਓ ਵੱਖਰਾ ਹੋ ਜਾਣਾ ਤੇ ਖੰਡ ਵੱਖਰੀ ਹੋ ਜਾਣੀ, ਫਿਰ ਵਧੀਆ ਨਹੀਂ ਬਣਨੀ। ਦੁੱਧ ਹਮੇਸ਼ਾ ਠੰਡਾ ਹੀ ਲਈਦਾ। ਆਈਸਿੰਗ ਆਪਣੀ ਤਿਆਰ ਆ ਹੁਣ। ਤੇ ਆਹ ਲੈਮਨ ਜੂਸ ਆ, ਇਹ ਆਪਸ਼ਨਲ ਆ, ਜੇ ਕਿਸੇ ਨੇ ਪਾਉਣਾ ਹੋਵੇ ਤਾਂ ਪਾ ਸਕਦੇ ਆ। ਇਹਦੇ ਨਾਲ ਥੋੜਾ ਖੱਟਾ ਖੱਟਾ ਫਲੇਵਰ ਹੋ ਜਾਂਦਾ। ਲੈਮਨ ਦੇ ਸਵਾਦ ਲਈ ਥੋੜਾ ਜਿਹਾ ਆਪਾਂ ਜੂਸ ਵਿੱਚ ਪਾ ਲੈਂਦੇ ਆ। 1 ਚਮਚਾ ਪਾਵਾਂਗੇ। ਆ ਦੇਖੋ ਹੁਣ ਆਪਣੀ ਬਹੁਤ ਵਧੀਆ ਆਈਸਿੰਗ ਤਿਆਰ ਆ। ਹੁਣ ਇਹਨੂੰ ਕੇਕ ਤੇ ਲਾ ਕੇ ਦੇਖਦੇ ਆ। ਕੇਕ ਆਪਣਾ ਠੰਡਾ ਹੋ ਗਿਆ। ਹੁਣ ਆਈਸਿੰਗ ਲਾਉਂਦੇ ਆ ਤੇ ਫਿਰ ਕੱਟ ਕੇ ਦੇਖਦੇ ਆ ਵਿੱਚੋਂ ਕਿੱਦਾਂ ਦਾ ਬਣਿਆ। ਸਰਵਲੋ ਦਾ ਨਾਈਫ ਆ, ਇਹਦੇ ਨਾਲ ਹੀ ਆਪਾਂ ਆਈਸਿੰਗ ਲਾਉਣ ਲੱਗੇ ਆ। ਆਈਸਿੰਗ ਲੱਗ ਗਈ ਆ। ਹੁਣ ਇਹਨੂੰ 5 ਮਿੰਟ ਆਪਾਂ ਵੇਟ ਕਰਦੇ ਆ ਤੇ ਸੈੱਟ ਹੋ ਜਾਵੇ ਥੋੜੀ ਜਿਹੀ, ਫਿਰ ਉਸ ਤੋਂ ਬਾਅਦ ਚ ਕੱਟ ਕੇ ਦੇਖਦੇ ਆ। ਆਈਸਿੰਗ ਆਪਣੀ ਸੈੱਟ ਹੋ ਗਈ ਆ। ਹੁਣ ਆਪਾਂ ਕੇਕ ਕੱਟ ਕੇ ਦੇਖਦੇ ਆ। केक ਆਪਾਂ ਹੁਣ ਕੱਟ ਕੇ ਦੇਖ ਲਿਆ ਤੇ ਬਹੁਤ ਵਧੀਆ ਬਣਿਆ, ਪੂਰਾ ਫੁੱਲਿਆ ਆ, ਸੌਫਟ ਆ। ਆਹ ਦੇਖੋ, ਇਹ ਸੀ ਸਾਡੀ ਅੱਜ ਦੀ ਲੈਮਨ ਕੇਕ ਦੀ ਰੈਸਪੀ। ਤੁਸੀਂ ਬਣਾ ਕੇ ਦੇਖਿਓ
ਤੇ ਫਿਰ ਸਾਨੂੰ ਕਮੈਂਟਸ ਦੇ ਵਿੱਚ ਦੱਸਿਓ ਤੁਹਾਡਾ ਕੇਕ ਕਿਸ ਤਰ੍ਹਾਂ ਦਾ ਬਣਿਆ ਤੇ ਤੁਹਾਨੂੰ ਕਿੰਨਾ ਕੁ ਪਸੰਦ ਆਇਆ। ਅਸੀਂ ਛੇਤੀ ਹੀ ਹੋਰ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਨਿੰਬੂ ਦੀ ਜ਼ੈਸਟ ਆਪਾਂ ਨੂੰ ਚਾਹੀਦੀ ਹੈ ਸਿਰਫ ਜ਼ੈਸਟ। ਹਾਂਜੀ, ਆਪਾਂ ਨੂੰ ਲੈਮਨ ਦੀ ਜ਼ੈਸਟ ਚਾਹੀਦੀ।